वाई वाई वाला अच्छा वाई रांझा है तेरे रांझे बारे पता कितना हो भी ना बंदा सही बड़ा सही बंदा फिर वाई रांझा एक पल में मैं जरूर हाजिर होगा उधर तक मैं छाप ही लेना तो बैठा बैठे रहो जाना नहीं किसी ने है ना फिर अच्छा नहीं पता कोई जानू क्या बात है महादेव तेरी है क्या बात है थोड़ा सुनाओगे टू मच ठंड भी पूरी पै रही है लाजपाला दे लड़ लगी हैं तो बेचारी हाथ ही जोड़ने आ गई जरूर जरूर मैं इन्हें तो बाद गा ना हाँ पहले इन्होंने गा लेना तो काफी देर तक खड़े ने भाई रांझा जी एक बार जोरदार ताड़ियां भाई मेहरबानी प्रीत साउंड बस धन्यवाद हाँ किन्ने राग लाया भाई सुसारिया मेरी तेरे ने साथ देना मेरा ठीक है जी ताड़ी लाके मिठी मिठी जरूर कहूंगा तो बच्चे ठीक है हो चलो बुलावा आया है माता ने बुलाया है हो चलो बुलावा आया है माता ने बुलाया है ओ चलो बुलावा आया है माता ने बुलाया है ओ भगता ने डर पेटा गावा एक पल भी ना सोवा एक पल भी ना सोवा अमृत वेले मंदिर तेरा पलका दे धोवा दाती है पलका दे धोवा जोत जगा के करा आरती जोत जगा के जोत जगा के करा आरती कुंडा सोने हार माई नी मैनु दे चरना दा प्यार हार माई नी मैनु रख लै सेवा दा ओ दे चरना दा प्यार माई नी मैनु रख लै सेवा दा जे जीवन सफल बनाउणा ते बोलो जे जीवन सफल बनाउणा ते बोलो मैं तो गल कहना चाहना अगर देखा जाए कहते तेरे देखण वाली रख नहीं रब तेरे तो वख नहीं सो जिहड़े सुर नूं प्यार करदे ने सतगुरु साहब भी इत्थे ने ते जिहड़े महामाई नूं प्यार करदे ने महामाई भी इत्थे आ सो सारे इक वार हाजी लाओ सारे जणे ठीक है जी जे जीवन सफल बनाउणा ते बोलो जय माता दी जय जीवन सफल बनाउणा ते बोलो जय माता दी जय माता दर्शन पौड़ा माता दर्शन पौड़ा जय माता दर्शन पौड़ा ते बोलो जय माता दी जय जीवन सफल बनाउणा ते बोलो जे जीवन सफल बनाउणा ते बोलो जे माता दी मां तेरी चुनिया लाल लाल तेरे सोने चंगे लाल मां तेरी चुनिया लाल लाल तेरे सोने चंगे लाल ओ करवा रोपण वाला माए रोज करे अरदासा मां रोज करे अरदासा मिट जावण संतूल तेरे दिया जन्म जन्म दिया प्यासा मां जन्म जन्म दिया प्यासा कर तेरे ते करा नौकरी मगर तेरे ते कर तेरे ते करा नौकरी रख ले पैरे तार भाई नी मैनू दे चरना दा प्यार भाई नी मैनू रख ले सेवा दा ओ दे चरना दा प्यार भाई नी मैनू रख ले सेवा दा ओ सारे बोलना ओ रल के बोलना ओ बच्चे भी बोलन ओ पैड़ा बोलन ओ वीर भी बोलन ओ कैमरे वालों बोले ओ पीछे वाले बोलन ओ रल के बोलन ओ मल नी लगदा ओ सारे बोलन भाई पहला रख ओ रोम रोम विच वास
Oh, what's the word?
ਮੇਰੀਆਂ ਭੈਣਾਂ ਲਈ ਬੜੀ ਸੋਹਣੀ ਗੱਲ ਕਹੀ ਹੈ ਇੱਕ ਤੇ ਜਿਹਨੇ ਮੇਰੀਆਂ ਭੈਣਾਂ ਨੂੰ ਵਧੀਆ ਲੱਗ ਰਿਹਾ ਮਨ ਕਰ ਰਿਹਾ ਸੱਚ ਕੇ ਹਾਜ਼ਰੀ ਉਹਨਾਂ ਲਗਾ ਸਕਦੀ ਹੈ ਓ ਬੰਗਾ ਚਿੜਾ ਲੋ ਕੁੜੀਆਂ ਕਾਰਾ ਸ਼ੇਰਾਂ ਵਾਲੀ ਹੋਈ ਹੈ ਤਾਂ ਬੋਲ ਸੱਚ ਦਰਬਾਰ ਕੀ ਸੋਨੂੰ ਸਰਜੀਤ ਜੀ ਸਾਡੇ ਵੱਡੇ ਭਾਅ ਜੀ ਤੇ ਇਹਨਾਂ ਦੀ ਟੀਮ ਲਈ ਇੱਕ ਵਾਰੀ ਸਾਰੀਆਂ ਤਾੜੀ ਲਗਾ ਦਿਓ ਪਹਿਲਾਂ ਤਾਂ ਸਾਰੇ ਇੱਕ ਵਾਰੀ ਸੋ ਮੈਂ ਇਹਨਾਂ ਦਾ ਬੱਚਾ ਵਾਂ ਸੋਨੂੰ ਸਰਜੀਤ ਜੀ ਦਾ ਤੇ ਇੱਕ ਮੈਨੂੰ ਕਲਾਕਾਰਾਂ ਵਾਂ ਥੋੜ੍ਹਾ ਬੋਲਣਾ ਘੱਟ ਵੱਧ ਜਾਂਦਾ ਕਿਉਂਕਿ ਮੈਂ ਪੜ੍ਹਿਆ ਲਿਖਿਆ ਘੱਟ ਹਾਂ ਥੋੜ੍ਹਾ ਸੋ ਇਹਨਾਂ ਦਾ ਬੱਚਾ ਇੱਕ ਕੋਸ਼ਿਸ਼ ਕਰਨਾ ਇੱਕ ਹਾਜ਼ਰੀ ਲਿਆਉਣ ਆਇਆ ਆਪਣੇ ਉੱਤੇ ਕਬੂਲ ਕਰਿਓ ਸਾਰੇ ਜਾਣੇ ਸੋ 27 ਅੰਕ ਨਾਲ ਭਾਅ ਜੀ ਹਾਜ਼ਰੀ ਉਸ ਤੋਂ ਬਾਅਦ ਮੈਂ ਇੱਕ ਭੇਟ ਗਾ ਦੂੰਗਾ ਠੀਕ ਹੈ ਜੀ ਸੋ ਸਾਰਿਆਂ ਨੂੰ ਪਤਾ ਕਿ ਆਪਣੇ ਸ਼ਹੀਦੀ ਦਿਨ ਚੱਲ ਰਹੇ ਨੇ ਛੋਟੇ ਸਾਹਿਬਜ਼ਾਦਿਆਂ ਦੇ ਅਤੇ ਮਾਛੀਵਾੜ ਦੇ ਜੰਗਲ ਬਾਰੇ ਕਿਹਨੇ ਕਿਹਨੇ ਸੁਣਿਆ ਜੀ ਸੋ ਜੰਗਲ ਬਹੁਤ ਹੋਏ ਨੇ ਦੁਨੀਆਂ 'ਤੇ ਇੱਕ ਮਾਛੀਵਾੜ ਜੀ ਦਾ ਜੰਗਲ ਹੋਇਆ ਮੈਨੂੰ ਲੱਗਦਾ ਕਿਸੇ ਨੇ ਸੁਣਿਆ ਨਹੀਂ ਗਾ ਬਹੁਤ ਘੱਟ ਪਤਾ ਲੋਕਾਂ ਨੂੰ ਇੱਥੇ ਅਤੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਬਾਰੇ ਦੋ ਚਾਰ ਲਾਈਨਾਂ ਮੈਂ ਪੇਸ਼ ਕਰੂੰਗਾ ਅਤੇ ਸਾਰਿਆਂ ਨੇ ਧਿਆਨ ਨਾਲ ਸੁਣਨੀਆਂ ਨੇ ਅਤੇ ਮੇਰਾ ਭਰਾ ਜਿਹੜੀ ਸਿਰ ਢਾਲ ਸਕਦੇ ਨੇ ਤਾਂ ਸਿਰ ਢਾਲ ਲੈਣ ਠੀਕ ਆ ਜੀ ਬਾਕੀ ਜਿਹਨਾਂ ਵੀ ਜਿੱਦਾਂ ਲਾ ਜਿਹਨਾਂ ਜਦੋਂ ਕੋਈ ਜਾਂਦਾ ਆਪਣਾ ਦੂਰ ਤਾਂ ਉਹਨੂੰ ਪਤਾ ਹੁੰਦਾ ਦੁੱਖ ਅੱਜ ਕੱਲ੍ਹ ਦੇ ਮਾਂ ਪਿਓ ਇੱਦਾਂ ਦੇ ਨੇ ਅਗਰ ਕਿਸੇ ਦੇ ਬੱਚੇ ਨੂੰ ਚੋਟ ਲੱਗ ਜਾਏ ਤਾਂ ਮਾਂ ਦਾ ਸੀਨਾ ਫਟ ਜਾਂਦਾ ਕਿ ਮੇਰੇ ਬੱਚੇ ਨੂੰ ਚੋਟ ਕਿੱਦਾਂ ਲੱਗੇ ਸੋ ਇੱਕ ਉਹ ਹੋਏ ਸੀ ਗੁਰੂ ਗੋਬਿੰਦ ਸਿੰਘ ਜੀ ਜਿਹਨੇ ਆਪਣੇ ਚਾਰ ਪੁੱਤਰ ਬਾਰੇ ਅਤੇ ਆਪਣੇ ਪਿਤਾ ਬਾਰੇ ਆਪਣਾ ਹੈ ਨਾ ਮਾਤਾ ਵਾਰੀ ਆਪਣਾ ਪੂਰਾ ਕੁੱਲ ਪਰਿਵਾਰ ਵਾਰ ਦਿੱਤਾ ਅਤੇ ਫਿਰ ਵੀ ਉਹਨਾਂ ਦੇ ਮੂੰਹ 'ਤੇ ਕੀ ਹੈ ਕਿ ਸ਼ੁਕਰਾਨਾ ਉਸ ਮਾਲਕ ਦਾ ਹੈ ਨਾ
ਤੇ ਉਹਨਾਂ ਵਾਲੀ ਗੱਲ ਹੈ ਇਹ ਇੱਕ ਕਹਾਣੀ ਆ ਸਮਝਣ ਵਾਲੇ ਸਮਝ ਸਕਦੇ ਨੇ ਜਦੋਂ ਆਨੰਦਪੁਰ ਜੀ ਦਾ ਕਿਲ੍ਹਾ ਛੱਡਿਆ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਅਤੇ ਉਹ ਮਾਛੂਵਾੜ ਦੇ ਜੰਗਲਾਂ ਵਿੱਚ ਜਾ ਕੇ ਬੈਠ ਗਏ ਤੁਹਾਨੂੰ ਪਹਿਲਾਂ ਵੀ ਕਿਹਾ ਮੈਨੂੰ ਬੋਲਣਾ ਥੋੜ੍ਹਾ ਘੱਟ ਹੋਣਾ ਕਲਾਕਾਰਾਂ ਵਾਂ ਅਤੇ ਪੜ੍ਹਿਆ ਲਿਖਿਆ ਘੱਟ ਆ ਅਤੇ ਕੋਸ਼ਿਸ਼ ਕਰੂੰਗਾ ਕਿ ਮੈਂ ਸਹੀ ਬੋਲਾਂ ਅਤੇ ਸਭ ਮਾਫ਼ ਕਰਿਓ ਮੇਰੀ ਭੁੱਲ ਚੁੱਕ ਬੱਚਾ ਮੈਂ ਠੀਕ ਹੈ ਸਾਰਿਆਂ ਦਾ ਛੋਟਾ ਅਤੇ ਜੰਗਲਾਂ ਵਿੱਚ ਬੈਠ ਕੇ ਜਾ ਕੇ ਉੱਥੇ ਅਗਲਾਂ ਦੀ ਅੱਖ ਲੱਗ ਜਾਂਦੀ ਹੈ ਅਤੇ ਇੱਕ ਪੇੜਵਾ ਦਰਖਤ ਨਾਲ ਅਤੇ ਠੰਡੀ ਠੰਡੀ ਹਵਾ ਚੱਲਦੀ ਹੈ ਅਤੇ ਪੱਤਿਆਂ ਦੀ ਕੜਕੜ ਅਤੇ ਹਵਾ ਕਹਿ ਲਓ ਜਾਂ ਕੁਛ ਵੀ ਹੈ ਨਾ ਅਰਦਾਸ ਕਰਦੇ ਨੇ ਜੰਗਲ ਅੱਗੇ ਕਿ ਨਾ ਕਿ ਅੱਜ ਇਹ ਕੜਕੜ ਨਾ ਕਰੋ ਕਿ ਅੱਜ ਇਹ ਸ਼ੋਰ ਸ਼ਰਾਬਾ ਜੋ ਹਵਾ ਚੱਲ ਰਹੀਆਂ ਨੇ ਅੱਜ ਇਹ ਨਾ ਕਰੋ ਕਿ ਅੱਜ ਸਾਡੇ ਵਿਹੜੇ ਕੋਈ ਆਇਆ ਵਾ ਅਤੇ ਜੰਗਲ ਪੁੱਛਦਾ ਕਿ ਇਹੋ ਜਿਹਾ ਕੌਣ ਆਇਆ ਸਾਡੇ ਵਿਹੜੇ ਕਿ ਅਸੀਂ ਰੁਕਣਾ ਬੰਦ ਕਰ ਦਈਏ ਨਾ ਕਿ ਪੱਤਿਆਂ ਦੀ ਕੜਕੜ ਬੰਦ ਹੋ ਜਾਵੇ ਹੈ ਨਾ ਅਤੇ ਫਿਰ ਹਵਾ ਜੰਗਲ ਨੂੰ ਦੱਸਦੀ ਹੈ ਕੁਦਰਤ ਦੱਸਦੀ ਹੈ ਜੰਗਲ ਨੂੰ ਕਿ ਆਪਣੇ ਵਿਹੜੇ ਕੌਣ ਆਇਆ ਅੱਜ ਹੋ ਜੰਗਲ ਮਾਛੀ ਵਾੜੇ ਦਾ ਹੋ ਬੇਨਤੀ ਕਰੇ ਹਵਾਵਾਂ ਨੂੰ ਹੋ ਜੰਗਲ ਮਾਛੀ ਵਾੜੇ ਦਾ ਬੇਨਤੀ ਕਰੇ ਹਵਾਵਾਂ ਨੂੰ ਇਹ ਕੋਈ ਆ ਮੁਸਾਫਿਰ ਨਹੀਂ ਕੋਈ ਆ ਮੁਸਾਫਿਰ ਨਹੀਂ ਸੱਸ ਬਹਾਰ ਸੁਤਾਏ ਸ਼ੋਰ ਨਾ ਕਰਿਓ ਮੇਰਾ ਮਹਿਮਾਨ ਸੁਤਾਏ ਹਾੜਾ ਸ਼ੋਰ ਨਾ ਕਰਿਓ ਮੇਰਾ ਮਹਿਮਾਨ ਸੁਤਾਏ ਹੋ ਜੰਗਲ ਮਾਛੀ ਵਾੜੇ ਦਾ ਬੇਨਤੀ ਕਰੇ ਹਵਾਵਾਂ ਹੋ ਜਗ ਕਰਦਾ ਆਇਆ ਇਹ ਕੋਈ ਸੰਤ ਸਿਪਾਹੀ ਹੋਏ ਤੇ ਚਿਹਰੇ ਤੋਂ ਝਲਕ ਰਿਹਾ ਹੋਏ ਤੇ ਨੂਰ ਇਲਾਹੀ ਹੈ ਲਿਬਾਸ ਫਕੀਰੀ ਦਾ ਹਾੜਾ ਸ਼ੋਰ ਨਾ ਕਰਿਓ ਮੇਰਾ ਮਹਿਮਾਨ ਸੁਤਾਏ ਹਾੜਾ ਸ਼ੋਰ ਨਾ ਕਰਿਓ ਮੇਰਾ ਮਹਿਮਾਨ ਸੁਤਾਏ ਹੋ ਜੰਗਲ ਮਾਛੀ ਵਾੜੇ ਦਾ ਬੇਨਤੀ ਕਰੇ ਹਵਾਵਾਂ ਨੂੰ ਇਹ ਕੋਈ ਆ ਮੁਸਾਫਿਰ ਨਹੀਂ ਹੋ ਸੰਤ ਮਹਾਨ ਸੁਤਾਏ ਹਾੜਾ ਸ਼ੋਰ ਨਾ ਕਰਿਓ ਮੇਰਾ ਮਹਿਮਾਨ ਸੁਤਾਏ ਹਾੜਾ ਸ਼ੋਰ ਨਾ ਕਰਿਓ ਮੇਰਾ ਮਹਿਮਾਨ ਸੁਤਾਏ ਵਾਹਿਗੁਰੂ ਜੀ ਕਾ ਖਾਲਸਾ ਮੇਰੇ ਵੀਰੇ ਨੱਚਣਾ ਸੀਗਾ ਨਾ ਮੇਰੇ ਭਰਾਵਾਂ ਨੇ ਸਾਰਿਆਂ ਨੂੰ ਫਿਰ ਤਾਂ ਤੁਹਾਡੇ ਇਲਾਕੇ ਦਾ ਮਾਣ ਹੈ ਇਹ ਬਾਈ ਰਾਂਝਾ ਕਿਆ ਬਾਤ ਹੈ ਮਹਾਮਾਈ ਤੈਨੂੰ ਚੜ੍ਹਦੀ ਕਲਾ ਵਿੱਚ ਰੱਖੇ ਇੱਦਾਂ ਹੀ ਗਾਉਂਦਾ ਸੌਂ ਜੀ ਦੁਬਾਰਾ ਫਿਰ ਇੱਦਾਂ ਹੀ ਜਨਾਬ ਸ਼ੋਨੀ ਸੁਰਜੀਤ ਜੀ